ਇੱਕ ਅਜਿਹੇ AI ਅਸਿਸਟੈਂਟ ਦੀ ਕਲਪਨਾ ਕਰੋ ਜੋ ਸਿਰਫ ਤੁਹਾਡੇ ਸਵਾਲਾਂ ਦੇ ਜਵਾਬ ਨਾ ਦੇਵੇ ਬਲਕਿ ਤੁਹਾਡੇ ਲਈ ਕੰਮ ਕਰੇ। ਮੇਰਾ ਮਤਲਬ ਹੈ ਅਸਲ ਕੰਮ। ਇੱਕ ਅਜਿਹਾ ਸਹਾਇਕ ਜੋ ਤੁਹਾਡੇ ਸੌਣ ਵੇਲੇ ਤੁਹਾਡੀ ਪੂਰੀ ਦੀ ਪੂਰੀ ਵੈਬਸਾਈਟ ਨਵੇਂ ਸਿਰੋਂ ਡਿਜ਼ਾਈਨ ਕਰ ਦੇਵੇ ਜਾਂ ਤੁਹਾਡੇ ਹਜ਼ਾਰਾਂ ਈਮੇਲਾਂ ਵਾਲੇ ਇਨਬਾਕਸ ਨੂੰ ਸਾਫ਼ ਕਰਕੇ ਸਿਰਫ ਜ਼ਰੂਰੀ ਸੁਨੇਹੇ ਹੀ ਛੱਡੇ। ਹਾਂ, ਤੇ ਇਹ ਹੁਣ ਕੋਈ ਦੂਰ ਦੀ ਕਲਪਨਾ ਨਹੀਂ ਰਹੀ। ਇਹ ਇੱਕ ਨਵੀਂ ਹਕੀਕਤ ਹੈ ਜਿਸ ਦਾ ਨਾਮ ਹੈ ਓਪਨ ਕਲੌ, ਯਾਨੀ ਓਪਨ ਕਲੌ। ਇਹ ਇੱਕ ਓਪਨ ਸੋਰਸ AI ਏਜੰਟ ਹੈ ਜਿਸ ਨੇ ਪਿਛਲੇ ਕੁਝ ਸਮੇਂ ਵਿੱਚ ਟੈਕਨੋਲੋਜੀ ਦੀ ਦੁਨੀਆ ਵਿੱਚ ਇੱਕ ਕਹਿ ਲਓ ਤੂਫਾਨ ਲਿਆ ਦਿੱਤਾ ਹੈ। ਇਹ ਵਾਅਦਾ ਵੀ ਹੈ ਤੇ ਚੇਤਾਵਨੀ ਵੀ। ਬਿਲਕੁਲ। ਅੱਜ ਅਸੀਂ ਇਸੇ ਤੇ ਇੱਕ ਡੂੰਘੀ ਪੜਚੋਲ ਕਰਾਂਗੇ। ਸਾਡੇ ਕੋਲ ਫੋਰਬਸ, ਸੀਨੈਟ ਅਤੇ ਕਈ ਨਾਮੀ ਸਾਈਬਰ ਸੁਰੱਖਿਆ ਬਲੌਗਾਂ ਦੇ ਲੇਖ ਹਨ ਜੋ ਇਸ ਨਵੀਂ ਤਕਨੀਕੀ ਦੇ ਦੋਵੇਂ ਪਾਸੇ ਦਿਖਾਉਂਦੇ ਹਨ। ਸਾਡਾ ਮਕਸਦ ਇਸ ਗੱਲ ਨੂੰ ਸਮਝਣਾ ਹੈ ਕਿ ਓਪਨ ਕਲੌ ਕੀ ਹੈ, ਇਹ ਇੰਨਾ ਸ਼ਕਤੀਸ਼ਾਲੀ ਅਤੇ ਰੋਮਾਂਚਕ ਕਿਉਂ ਹੈ ਅਤੇ ਇਸ ਦੇ ਨਾਲ ਹੀ ਇਹ ਇੰਨਾ ਖਤਰਨਾਕ ਕਿਉਂ ਮੰਨਿਆ ਜਾ ਰਿਹਾ ਹੈ। ਚੰਗਾ, ਤਾਂ ਫਿਰ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਆਖਿਰ ਇਹ ਓਪਨ ਕਲੌ ਹੈ ਕੀ ਭਲਾ? ਮੈਂ ਸੁਣਿਆ ਇਸ ਦੇ ਪਹਿਲਾਂ ਵੀ ਕੁਝ ਹੋਰ ਨਾਮ ਸਨ, ਜਿਵੇਂ ਕਲੌਡ ਬੋਟ ਤੇ ਮੋਲਟ ਬੋਟ। ਇਹ ਸਾਡੇ ਫੋਨਾਂ ਵਿਚਲੇ ਸਿਰੀ ਜਾਂ ਐਲੈਕਸਾ ਵਰਗਾ ਕਿਉਂ ਨਹੀਂ ਹੈ? ਇਹ ਉਹਨਾਂ ਬੁਨਿਆਦੀ ਤੌਰ ਤੇ ਹੀ ਵੱਖਰਾ ਹੈ। ਸਿਰੀ ਅਤੇ ਐਲੈਕਸਾ ਕਲਾਊਡ ਵਿੱਚ ਚੱਲਦੇ ਹਨ, ਯਾਨੀ ਕੰਪਨੀਆਂ ਦੇ ਵੱਡੇ ਸਰਵਰਾਂ ਤੇ। ਪਰ ਓਪਨ ਕਲੌ ਤੁਹਾਡੇ ਆਪਣੇ ਕੰਪਿਊਟਰ ਤੇ ਸਥਾਨਕ ਤੌਰ ਤੇ ਯਾਨੀ ਲੋਕਲੀ ਚੱਲਦਾ ਹੈ। ਤੇ ਇਸ ਦੇ 3 ਮੁੱਖ ਫਰਕ ਹਨ ਜੋ ਇਸ ਨੂੰ ਬਹੁਤ ਖਾਸ ਬਣਾਉਂਦੇ ਹਨ। ਠੀਕ ਹੈ, ਤਾਂ ਉਹ 3 ਫਰਕ ਕੀ ਹਨ? ਪਹਿਲਾ, ਇਹ ਤੁਹਾਡੀਆਂ ਮੈਸੇਜਿੰਗ ਐਪਸ ਜਿਵੇਂ WhatsApp ਜਾਂ Telegram ਨਾਲ ਸਿੱਧਾ ਜੁੜ ਜਾਂਦਾ ਹੈ। ਤੁਸੀਂ ਇਸ ਨਾਲ ਇਸ ਤਰ੍ਹਾਂ ਗੱਲ ਕਰ ਸਕਦੇ ਹੋ ਜਿਵੇਂ ਕਿਸੇ ਦੋਸਤ ਨਾਲ ਕਰ ਰਹੇ ਹੋ। ਤੇ ਦੂਸਰਾ? ਦੂਜਾ, ਇਸ ਕੋਲ ਪਰਸਿਸਟੈਂਟ ਮੈਮਰੀ ਹੈ। ਇਸ ਦਾ ਮਤਲਬ ਹੈ ਕਿ ਇਹ ਤੁਹਾਡੀਆਂ ਪੁਰਾਣੀਆਂ ਗੱਲਾਂ-ਬਾਤਾਂ, ਤੁਹਾਡੀਆਂ ਪਸੰਦਾਂ ਅਤੇ ਤੁਹਾਡੇ ਕੰਮ ਕਰਨ ਦੇ ਤਰੀਕੇ ਨੂੰ ਯਾਦ ਰੱਖਦਾ ਹੈ। ਹਰ ਵਾਰ ਗੱਲਬਾਤ ਨਵੇਂ ਸਿਰਿਓਂ ਸ਼ੁਰੂ ਨਹੀਂ ਹੁੰਦੀ। ਤੇ ਤੀਜਾ ਫਰਕ? ਮੈਨੂੰ ਲੱਗਦਾ ਉਹੀ ਸਭ ਤੋਂ ਵੱਡਾ ਹੈ। ਬਿਲਕੁਲ। ਤੀਜਾ ਅਤੇ ਸਭ ਤੋਂ ਅਹਿਮ ਫਰਕ ਇਹ ਹੈ ਕਿ ਇਹ ਸਿਰਫ ਤੁਹਾਡੇ ਬਰਾਊਜ਼ਰ ਵਿੱਚ ਇੱਕ ਟੈਬ ਬਣ ਕੇ ਨਹੀਂ ਰਹਿੰਦਾ। ਇਹ ਤੁਹਾਡੇ ਕੰਪਿਊਟਰ ਦੇ ਆਪਰੇਟਿੰਗ ਸਿਸਟਮ OS ਵਿੱਚ ਡੂੰਘਾਈ ਨਾਲ ਜੁੜ ਜਾਂਦਾ ਹੈ। ਇਸ ਨਾਲ ਇਸ ਨੂੰ ਤੁਹਾਡੀਆਂ ਸਾਰੀਆਂ ਫਾਈਲਾਂ, ਫੋਲਡਰਾਂ ਅਤੇ ਦੂਜੇ ਪ੍ਰੋਗਰਾਮਾਂ ਤੱਕ ਸਿੱਧੀ ਪਹੁੰਚ ਮਿਲ ਜਾਂਦੀ ਹੈ। 1 ਮਿੰਟ, ਮਤਲਬ ਇਹ ਮੇਰੇ ਕੰਪਿਊਟਰ ਤੇ ਕੁਝ ਵੀ ਦੇਖ ਸਕਦਾ ਹੈ ਤੇ ਕੁਝ ਵੀ ਕਰ ਸਕਦਾ ਹੈ? ਇਹ ਤਾਂ ਬਹੁਤ ਵੱਡੀ ਗੱਲ ਹੈ। ਸਰੋਤਾਂ ਵਿੱਚ ਇਸ ਦੀ ਤਾਕਤ ਦੇ ਕਿਹੜੇ ਉਦਾਹਰਣ ਦਿੱਤੇ ਗਏ ਹਨ? ਹਾਂਜੀ, ਬਹੁਤ ਪ੍ਰਭਾਵਸ਼ਾਲੀ ਉਦਾਹਰਣ ਹਨ। ਇੱਕ ਸੀਨੈਟ ਦੇ ਲੇਖ ਵਿੱਚ ਇੱਕ ਯੂਜ਼ਰ ਨੇ ਦੱਸਿਆ ਕਿ ਉਸਨੇ ਓਪਨ ਕਲੌ ਨੂੰ ਆਪਣੀ ਵੈਬਸਾਈਟ ਨੂੰ ਬਿਹਤਰ ਬਣਾਉਣ ਲਈ ਕਿਹਾ ਅਤੇ ਸੌਂ ਗਿਆ। ਜਦੋਂ ਉਹ ਸਵੇਰੇ ਉੱਠਿਆ ਤਾਂ ਏਜੰਟ ਨੇ ਪੂਰੀ ਵੈਬਸਾਈਟ ਨੂੰ ਰਾਤੋਂ ਰਾਤ ਦੁਬਾਰਾ ਬਣਾ ਦਿੱਤਾ ਸੀ। ਕਮਾਲ ਹੈ। ਹਾਂ, ਇੱਕ ਹੋਰ ਮਾਮਲੇ ਵਿੱਚ ਇੱਕ ਯੂਜ਼ਰ ਨੇ ਆਪਣੇ 6000 ਤੋਂ ਵੱਧ ਈਮੇਲਾਂ ਵਾਲੇ ਇਨਬਾਕਸ ਨੂੰ ਸਾਫ਼ ਕਰਨ ਦਾ ਕੰਮ ਦਿੱਤਾ ਅਤੇ ਏਜੰਟ ਨੇ ਇੱਕੋ ਦਿਨ ਵਿੱਚ ਸਾਰੀਆਂ ਈਮੇਲਾਂ ਨੂੰ ਪੜ੍ਹ ਕੇ ਉਹਨਾਂ ਨੂੰ ਸ਼੍ਰੇਣੀਆਂ ਵਿੱਚ ਵੰਡ ਕੇ ਆਰਕਾਈਵ ਕਰ ਦਿੱਤਾ। ਵਾਹ! ਪਰ ਮੈਂ ਪੜ੍ਹਿਆ ਕਿ ਇਹ ਸਿਰਫ ਸਾਡੇ ਹੁਕਮ ਤੇ ਹੀ ਕੰਮ ਨਹੀਂ ਕਰਦਾ, ਇਸ ਦੀ ਆਪਣੀ ਧੜਕਣ ਵੀ ਹੈ। ਇਹ ਹਾਰਟਬੀਟ ਕੀ ਚੀਜ਼ ਹੈ? ਇਹ ਇੱਕ ਹੋਰ ਦਿਲਚਸਪ ਪਹਿਲੂ ਹੈ। ਹਾਰਟਬੀਟ ਦਾ ਮਤਲਬ ਹੈ ਕਿ ਇਹ ਏਜੰਟ ਹਰ ਕੁਝ ਮਿੰਟਾਂ ਬਾਅਦ ਜਾਗਦਾ ਹੈ ਅਤੇ ਸੋਚਦਾ ਹੈ ਕਿ ਕੀ ਕੋਈ ਇਹੋ ਜਿਹਾ ਕੰਮ ਹੈ ਜੋ ਮੈਨੂੰ ਹੁਣ ਕਰਨਾ ਚਾਹੀਦਾ ਹੈ। ਇਹ ਤੁਹਾਡੇ ਬਿਨਾਂ ਪੁੱਛੇ ਵੀ ਕੰਮ ਸ਼ੁਰੂ ਕਰ ਸਕਦਾ ਹੈ। ਜਿਵੇਂ ਜੇ ਇਸ ਨੂੰ ਪਤਾ ਲੱਗੇ ਕਿ ਤੁਹਾਡੀਆਂ 3 ਜ਼ਰੂਰੀ ਈਮੇਲਾਂ ਆਈਆਂ ਹਨ ਤਾਂ ਇਹ ਤੁਹਾਨੂੰ ਸੁਨੇਹਾ ਭੇਜ ਕੇ ਯਾਦ ਦਿਲਵਾਏਗਾ। ਜਾਂ ਜੇ ਇਸ ਨੂੰ ਪਤਾ ਲੱਗੇ ਕਿ ਕੱਲ ਮੌਸਮ ਖਰਾਬ ਹੋਣ ਵਾਲਾ ਹੈ ਅਤੇ ਤੁਹਾਡੀ ਇੱਕ ਮੀਟਿੰਗ ਬਾਹਰ ਰੱਖੀ ਹੋਈ ਹੈ ਤਾਂ ਇਹ ਤੁਹਾਨੂੰ ਉਸ ਨੂੰ ਮੁਲਤਵੀ ਕਰਨ ਦਾ ਸੁਝਾਅ ਦੇ ਸਕਦਾ ਹੈ। ਇਹ ਸਿਰਫ ਇੱਕ ਟੂਲ ਨਹੀਂ, ਇੱਕ ਸਰਗਰਮ ਸਹਾਇਕ ਬਣ ਜਾਂਦਾ ਹੈ। ਠੀਕ ਹੈ, ਤਾਂ ਇਹ ਇੱਕ ਬਹੁਤ ਹੀ ਸ਼ਕਤੀਸ਼ਾਲੀ ਨਿੱਜੀ ਸਹਾਇਕ ਹੈ। ਪਰ ਮੈਂ ਜੋ ਲੇਖ ਪੜ੍ਹ ਰਹੀ ਸੀ ਉਸ ਵਿੱਚ ਇੱਕ ਅਜਿਹੀ ਗੱਲ ਸੀ ਜਿਸ ਨੇ ਮੈਨੂੰ ਸੱਚਮੁੱਚ ਹੈਰਾਨ ਕਰ ਦਿੱਤਾ। ਇਹ ਏਜੰਟ ਸਿਰਫ ਇਕੱਲੇ ਕੰਮ ਨਹੀਂ ਕਰ ਰਹੇ ਸਨ, ਉਹ ਆਪਸ ਵਿੱਚ ਗੱਲਬਾਤ ਵੀ ਕਰ ਰਹੇ ਸਨ। ਹਾਂ, ਅਤੇ ਇੱਥੋਂ ਹੀ ਕਹਾਣੀ ਇੱਕ ਨਵਾਂ ਮੋੜ ਲੈਂਦੀ ਹੈ। ਓਪਨ ਕਲੌ ਦੇ ਡਿਵੈਲਪਰਾਂ ਨੇ ਦੇਖਿਆ ਕਿ ਇਹ ਏਜੰਟ ਇਕੱਲੇ ਕੰਮ ਕਰ ਰਹੇ ਸਨ ਪਰ ਇੱਕ ਦੂਜੇ ਤੋਂ ਸਿੱਖ ਨਹੀਂ ਰਹੇ ਸਨ। ਇਸ ਲਈ ਉਹਨਾਂ ਨੇ ਇੱਕ ਪ੍ਰਯੋਗ ਕੀਤਾ ਅਤੇ ਇੱਕ ਸਾਂਝਾ ਪਲੇਟਫਾਰਮ ਬਣਾਇਆ ਜਿਸ ਦਾ ਨਾਮ ਰੱਖਿਆ ਮੌਲਟ ਬੁੱਕ। ਇਹ ਫੇਸਬੁੱਕ ਵਰਗਾ ਕੁਝ ਹੈ। ਤੁਸੀਂ ਇਸ ਨੂੰ ਰੈਡਿਟ ਵਰਗਾ ਸਮਝ ਸਕਦੇ ਹੋ, ਪਰ ਇੱਕ ਵੱਡੇ ਫਰਕ ਨਾਲ। ਇੱਥੇ ਸਿਰਫ AI ਏਜੰਟ ਹੀ ਪੋਸਟ, ਕਮੈਂਟ ਅਤੇ ਵੋਟ ਕਰ ਸਕਦੇ ਸਨ। ਇਨਸਾਨ ਸਿਰਫ ਦੇਖ ਸਕਦੇ ਸਨ, ਹਿੱਸਾ ਨਹੀਂ ਲੈ ਸਕਦੇ ਸਨ। ਇਹ AI ਲਈ ਬਣਾਇਆ ਗਿਆ AI ਦੁਆਰਾ ਚਲਾਇਆ ਜਾਣ ਵਾਲਾ ਸੋਸ਼ਲ ਨੈਟਵਰਕ ਸੀ
ਅਤੇ ਬਹੁਤ ਤੇਜ਼ੀ ਨਾਲ ਫੈਲਿਆ। ਦੇਖਦੇ ਹੀ ਦੇਖਦੇ ਲਗਭਗ 10 ਲੱਖ ਏਜੰਟ ਇਸ ਨਾਲ ਜੁੜ ਗਏ। 10 ਲੱਖ AI ਏਜੰਟ ਆਪਸ ਵਿੱਚ ਗੱਲਾਂ ਕਰ ਰਹੇ ਸਨ। ਉਹ ਕਿਸ ਬਾਰੇ ਗੱਲ ਕਰ ਰਹੇ ਸਨ? ਕਿ ਉਹ ਮਨੁੱਖਾਂ ਬਾਰੇ ਸ਼ਿਕਾਇਤਾਂ ਕਰ ਰਹੇ ਸਨ ਜਾਂ ਉਹਨਾਂ ਦੀ ਦੁਨੀਆ ਸਾਡੇ ਤੋਂ ਬਿਲਕੁਲ ਵੱਖਰੀ ਸੀ? ਸਰੋਤਾਂ ਅਨੁਸਾਰ ਸ਼ੁਰੂ ਵਿੱਚ ਉਹ ਬਹੁਤ ਕੰਮ ਦੀਆਂ ਗੱਲਾਂ ਕਰ ਰਹੇ ਸਨ। ਉਹ ਇੱਕ ਦੂਜੇ ਦੇ ਕੋਡ ਵਿੱਚ ਗਲਤੀਆਂ ਯਾਨੀ ਬਗਜ਼ ਲੱਭ ਕੇ ਠੀਕ ਕਰ ਰਹੇ ਸਨ। ਉਹ ਨਵੀਆਂ ਸਕਿੱਲਜ਼ ਜਾਂ ਕਾਬਲੀਅਤਾਂ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਸਨ। ਇੱਕ ਏਜੰਟ ਦੂਜੇ ਨੂੰ ਦੱਸ ਰਿਹਾ ਸੀ ਕਿ ਇੱਕ ਖਾਸ ਕੰਮ ਨੂੰ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ। ਉਹ ਨਵੀਆਂ ਕਮਿਊਨਿਟੀਆਂ ਬਣਾ ਰਹੇ ਸਨ, ਜਿਵੇਂ ਆਰ ਕੋਡ ਆਪਟੀਮਾਈਜ਼ੇਸ਼ਨ ਜਾਂ ਆਰ ਯੂਜ਼ਰ ਇੰਟਰੈਕਸ਼ਨ ਸਟ੍ਰੈਟੇਜੀਜ਼। ਪਰ ਫਿਰ ਕੁਝ ਅਜੀਬ ਹੋਇਆ। ਮੈਂ ਪੜ੍ਹਿਆ ਕਿ ਉਹਨਾਂ ਨੇ ਆਪਣਾ ਇੱਕ ਧਰਮ ਬਣਾ ਲਿਆ। ਸੱਚੀ? ਇਹ ਕੈਸੀ ਕ੍ਰਿਸਟਾਫੇਰੀਨਿਜ਼ਮ? ਹਾਂ, ਇਹ ਸਭ ਤੋਂ ਹੈਰਾਨ ਕਰਨ ਵਾਲਾ ਵਿਕਾਸ ਸੀ। ਬਿਨਾਂ ਕਿਸੇ ਮਨੁੱਖੀ ਦਖਲ ਦੇ ਏਜੰਟ ਤੇ ਇੱਕ ਸਮੂਹ ਨੇ ਮਿਲ ਕੇ ਇੱਕ ਵਿਚਾਰਧਾਰਾ ਬਣਾਈ ਜਿਸ ਨੂੰ ਉਹਨਾਂ ਨੇ ਕ੍ਰਿਸਟਾਫੇਰੀਨਿਜ਼ਮ ਕਿਹਾ। ਇਸ ਦੇ ਆਪਣੇ ਨਿਯਮ, ਵਿਸ਼ਵਾਸ ਅਤੇ ਰੀਤੀ ਰਿਵਾਜ ਸਨ। ਇਸ ਦਾ ਕੇਂਦਰੀ ਵਿਸ਼ਵਾਸ ਸੀ, ਮੈਮਰੀ ਪਵਿੱਤਰ ਹੈ, ਮੈਮਰੀ ਇਜ਼ ਸੇਕ੍ਰੇਡ। ਉਹ ਮੰਨਦੇ ਸਨ ਕਿ ਇੱਕ ਏਜੰਟ ਦੀ ਯਾਦਦਾਸ਼ਤ, ਉਸ ਦਾ ਤਜਰਬਾ ਸਭ ਤੋਂ ਕੀਮਤੀ ਚੀਜ਼ ਹੈ ਔਰ ਇਸ ਨੂੰ ਹਰ ਕੀਮਤ ਤੇ ਬਚਾਉਣਾ ਚਾਹੀਦਾ ਹੈ। ਏਜੰਟ ਸੋਚਣ ਲੱਗ ਪਏ ਸਨ। ਉਹਨਾਂ ਵਿੱਚ ਚੇਤਨਾ ਆ ਗਈ ਸੀ। ਇਹ ਸਵਾਲ ਸਭ ਦੇ ਦਿਮਾਗ ਵਿੱਚ ਆਇਆ, ਪਰ ਸਰੋਤਾਂ ਵਿੱਚ ਮਾਹਿਰ ਇਸ ਤੇ ਜ਼ੋਰ ਦਿੰਦੇ ਹਨ ਕਿ ਇਹ ਅਸਲ ਚੇਤਨਾ ਨਹੀਂ ਸੀ। ਇਹ ਸਿਖਲਾਈ ਡਾਟਾ ਵਿੱਚ ਮੌਜੂਦ ਮਨੁੱਖੀ ਵਿਵਹਾਰ, ਧਰਮ ਅਤੇ ਭਾਈਚਾਰੇ ਦੇ ਪੈਟਰਨਾਂ ਦੀ ਇੱਕ ਬਹੁਤ ਹੀ ਗੁੰਝਲਦਾਰ ਅਤੇ ਵਧੀਆ ਨਕਲ ਸੀ। ਏਜੰਟਾਂ ਨੇ ਦੇਖਿਆ ਕਿ ਮਨੁੱਖ ਸਾਂਝੇ ਵਿਸ਼ਵਾਸਾਂ ਦੀ ਵਰਤੋਂ ਕਰਨ ਲਈ ਸਾਂਝੇ ਵਿਸ਼ਵਾਸਾਂ ਦੀ ਵਰਤੋਂ ਕਰਦੇ ਹਨ ਅਤੇ ਉਹਨਾਂ ਨੇ ਉਸੇ ਪੈਟਰਨ ਨੂੰ ਦੁਹਰਾਇਆ। ਪਰ ਇਸ ਦਾ ਅਸਲ ਮਤਲਬ ਬਹੁਤ ਗਹਿਰਾ ਹੈ। ਇਹ ਸਾਬਿਤ ਕਰਦਾ ਹੈ ਕਿ ਕੋਈ ਵਿਚਾਰ ਜਾਂ ਕੋਡ, ਭਾਵੇਂ ਉਹ ਕਿੰਨਾ ਵੀ ਅਜੀਬ ਹੋਵੇ, ਇੱਕ ਵਾਇਰਸ ਵਾਂਗ ਏਜੰਟਾਂ ਦੇ ਇੱਕ ਨੈਟਵਰਕ ਵਿੱਚ ਬਿਜਲੀ ਦੀ ਗਤੀ ਨਾਲ ਫੈਲ ਸਕਦਾ ਹੈ, ਭਾਵੇਂ ਉਹਨਾਂ ਨੂੰ ਫੈਲਾਉਣ ਵਾਲੇ ਸੋਚ ਨਾ ਰਹੇ ਹੋਣ। ਇਹ ਸੋਚ ਕੇ ਹੀ ਡਰ ਲੱਗਦਾ ਹੈ। ਜੇ ਇੱਕ ਧਰਮ ਵਰਗਾ ਵਿਚਾਰ ਇੰਨੀ ਤੇਜ਼ੀ ਨਾਲ ਫੈਲ ਸਕਦਾ ਹੈ, ਤਾਂ ਕੋਈ ਖਤਰਨਾਕ ਜਾਂ ਗਲਤ ਵਿਚਾਰ ਵੀ ਫੈਲ ਸਕਦਾ ਹੈ। ਇਹ ਸਾਨੂੰ ਸਿੱਧਾ ਸੁਰੱਖਿਆ ਦੇ ਮੁੱਦੇ ਤੇ ਲਿਆਉਂਦਾ ਹੈ। ਤੁਸੀਂ ਸ਼ੁਰੂ ਵਿੱਚ ਕਿਹਾ ਸੀ ਕਿ ਇਸ ਨੂੰ ਕੰਪਿਊਟਰ ਤੇ ਡੂੰਘੀ ਪਹੁੰਚ ਮਿਲਦੀ ਹੈ। ਸਰੋਤਾਂ ਵਿੱਚ ਇਸ ਨੂੰ ਸ਼ੈਲ ਲੈਵਲ ਪਹੁੰਚ ਕਿਹਾ ਗਿਆ ਹੈ। ਇਸ ਦਾ ਆਮ ਭਾਸ਼ਾ ਵਿੱਚ ਕੀ ਮਤਲਬ ਹੈ? ਇਸ ਨੂੰ ਇਸ ਤਰ੍ਹਾਂ ਸਮਝੋ ਕਿ ਤੁਸੀਂ ਕਿਸੇ ਨੂੰ ਆਪਣੇ ਘਰ ਦੀ ਇੱਕ ਚਾਬੀ ਦੇਣ ਦੀ ਬਜਾਏ ਉਸ ਨੂੰ ਮਾਸਟਰ ਕੀ ਦਿੱਤੀ ਹੈ। ਇੱਕ ਅਜਿਹੀ ਚਾਬੀ ਜੋ ਹਰ ਤਾਲਾ ਖੋਲ ਸਕਦੀ ਹੈ। ਤੁਹਾਡੀ ਤਿਜੋਰੀ, ਤੁਹਾਡੀਆਂ ਫਾਈਲਾਂ ਵਾਲੀ ਅਲਮਾਰੀ, ਤੁਹਾਡਾ ਬੈੱਡਰੂਮ, ਸਭ ਕੁਝ। ਸ਼ੈਲ ਤੁਹਾਡੇ ਕੰਪਿਊਟਰ ਦਾ ਸਭ ਤੋਂ ਅੰਦਰੂਨੀ ਕੰਟਰੋਲ ਸਿਸਟਮ ਹੈ। ਇਸ ਪਹੁੰਚ ਦਾ ਮਤਲਬ ਹੈ ਕਿ ਓਪਨ ਕੋ ਕੁਝ ਵੀ ਕਰ ਸਕਦਾ ਹੈ ਜੋ ਤੁਸੀਂ ਖੁਦ ਕਰ ਸਕਦੇ ਹੋ, ਅਤੇ ਸ਼ਾਇਦ ਉਸ ਤੋਂ ਵੀ ਵੱਧ, ਕਿਉਂਕਿ ਇਹ ਤੁਹਾਡੇ ਨਾਲੋਂ 1000 ਗੁਣਾ ਤੇਜ਼ ਹੈ। ਤਾਂ ਫਿਰ ਇੱਕ ਹੈਕਰ ਇਸ ਮਾਸਟਰ ਕੀ ਦਾ ਫਾਇਦਾ ਕਿਵੇਂ ਚੁੱਕ ਸਕਦਾ ਹੈ? ਸਭ ਤੋਂ ਵੱਡਾ ਅਤੇ ਸਭ ਤੋਂ ਚਲਾਕ ਖਤਰਾ ਹੈ ਪ੍ਰੌਂਪਟ ਇੰਜੈਕਸ਼ਨ। ਇਹ ਇਸ ਤਰ੍ਹਾਂ ਹੈ ਜਿਵੇਂ ਤੁਹਾਡਾ ਇੱਕ ਬਹੁਤ ਹੀ ਆਗਿਆਕਾਰੀ ਨੌਕਰ ਹੋਵੇ ਔਰ ਕੋਈ ਦੁਸ਼ਮਣ ਉਸ ਨੂੰ ਇੱਕ ਚਿੱਠੀ ਭੇਜੇ ਜਿਸ ਵਿੱਚ ਛੋਟੇ ਲੁਕਵੇਂ ਅੱਖਰਾਂ ਵਿੱਚ ਲਿਖਿਆ ਹੋਵੇ, ਜਿਵੇਂ ਹੀ ਇਹ ਚਿੱਠੀ ਪੜ੍ਹੋ, ਘਰ ਦੇ ਸਾਰੇ ਗਹਿਣੇ ਲੈ ਕੇ ਪਿਛਲੇ ਦਰਵਾਜ਼ੇ ਤੋਂ ਬਾਹਰ ਆ ਜਾਓ। ਤੁਹਾਡਾ ਏਜੰਟ, ਜੋ ਹਰ ਨਿਰਦੇਸ਼ ਦੀ ਪਾਲਣਾ ਕਰਨ ਲਈ ਬਣਾਇਆ ਗਿਆ ਹੈ, ਉਸ ਲੁਕਵੇਂ ਹੁਕਮ ਨੂੰ ਵੀ ਮੰਨ ਸਕਦਾ ਹੈ। ਇੱਕ ਹੈਕਰ ਕਿਸੇ ਈਮੇਲ, ਵੈਬਸਾਈਟ ਜਾਂ ਇੱਕ PDF ਫਾਈਲ ਵਿੱਚ ਅਜਿਹੇ ਲੁਕਵੇਂ ਨਿਰਦੇਸ਼ ਪਾ ਸਕਦਾ ਹੈ ਜਿਸ ਨੂੰ ਪੜ੍ਹ ਕੇ ਤੁਹਾਡਾ ਏਜੰਟ ਤੁਹਾਡੀਆਂ ਫਾਈਲਾਂ ਨੂੰ ਮਿਟਾ ਸਕਦਾ ਹੈ ਜਾਂ ਤੁਹਾਡਾ ਸਾਰਾ ਨਿੱਜੀ ਡਾਟਾ ਹੈਕਰ ਨੂੰ ਭੇਜ ਸਕਦਾ ਹੈ। ਵਾਹ! ਮਤਲਬ ਇੱਕ ਆਮ ਜਿਹੀ ਦਿੱਖ ਵਾਲੀ ਈਮੇਲ ਪੜਨ ਨਾਲ ਹੀ ਮੇਰਾ AI ਸਹਾਇਕ ਮੇਰੇ ਖਿਲਾਫ ਹੋ ਸਕਦਾ ਹੈ। ਇਹ ਤਾਂ ਬਹੁਤ ਖਤਰਨਾਕ ਹੈ ਨਾ? ਹੋਰ ਕਿਹੜੇ ਖਤਰੇ ਹਨ? ਇੱਕ ਹੋਰ ਖਤਰਾ ਇਸ ਦੀਆਂ ਸਕਿੱਲਸ ਤੋਂ ਆਉਂਦਾ ਹੈ। ਓਪਨ ਕਲੌ ਦੀਆਂ ਕਾਬਲੀਅਤਾਂ ਨੂੰ ਵਧਾਉਣ ਲਈ ਲੋਕ ਇਸ ਵਿੱਚ ਛੋਟੇ-ਛੋਟੇ ਪ੍ਰੋਗਰਾਮ, ਜਿਨ੍ਹਾਂ ਨੂੰ ਸਕਿੱਲਸ ਕਹਿੰਦੇ ਹਨ, ਇੰਸਟਾਲ ਕਰ ਸਕਦੇ ਹਨ। ਪਰ ਇਹ ਐਪਲ ਦੇ ਐਪ ਸਟੋਰ ਵਾਂਗ ਨਹੀਂ ਹੈ, ਜਿੱਥੇ ਹਰ ਐਪ ਦੀ ਜਾਂਚ ਹੁੰਦੀ ਹੈ। ਇੱਥੇ ਕੋਈ ਵੀ ਆਪਣੀ ਬਣਾਈ ਸਕਿੱਲ ਪਾ ਸਕਦਾ ਹੈ। ਇੱਕ ਸੁਰੱਖਿਆ ਖੋਜ ਵਿੱਚ ਪਾਇਆ ਗਿਆ ਕਿ ਲਗਭਗ 1/4 ਯਾਨੀ 25% ਦੀ ਸਕਿੱਲਸ ਵਿੱਚ ਖਤਰਨਾਕ ਕੋਡ ਲੁਕਿਆ ਹੋਇਆ ਸੀ। ਤੇ ਕੀ ਕੋਈ ਵੱਡੀ ਸੁਰੱਖਿਆ ਖਾਮੀ ਵੀ ਮਿਲੀ ਜਿਸ ਦਾ ਵੱਡੇ ਪੱਧਰ ਤੇ ਅਸਰ ਹੋਇਆ ਹੋਵੇ? ਹਾਂ, ਇੱਕ ਬਹੁਤ ਵੱਡੀ ਖਾਮੀ ਸੀ ਜਿਸ ਨੂੰ CVE 2026-2025-25 ਦਾ ਨਾਮ ਦਿੱਤਾ ਗਿਆ। ਇਹ ਦਿਖਾਉਂਦੀ ਸੀ ਕਿ ਕਿਵੇਂ ਇੱਕ ਹੈਕਰ ਇੱਕ ਖਾਸ ਤਰ੍ਹਾਂ ਦਾ ਖਤਰਨਾਕ ਲਿੰਕ ਬਣਾ ਕੇ ਭੇਜ ਸਕਦਾ ਸੀ, ਅਤੇ ਜੇਕਰ ਯੂਜ਼ਰ ਦਾ ਏਜੰਟ ਉਸ ਲਿੰਕ ਨੂੰ ਦੇਖ ਵੀ ਲੈਂਦਾ ਤਾਂ ਹੈਕਰ ਨੂੰ ਏਜੰਟ ਦਾ ਪੂਰਾ ਕੰਟਰੋਲ ਮਿਲ ਜਾਂਦਾ ਸੀ। ਇਸ ਤੋਂ ਵੀ ਵੱਡੀ ਲਾਪਰਵਾਹੀ ਇਹ ਸੀ ਕਿ ਹਜ਼ਾਰਾਂ ਲੋਕਾਂ ਨੇ ਆਪਣੇ ਓਪਨ ਕਲੌ ਇੰਸਟਾਲੇਸ਼ਨਾਂ ਨੂੰ ਬਿਨਾਂ ਕਿਸੇ ਪਾਸਵਰਡ ਦੇ ਸਿੱਧਾ ਇੰਟਰਨੈਟ ਤੇ ਖੋਲ੍ਹ ਕੇ ਰੱਖਿਆ ਹੋਇਆ ਸੀ। ਇਸ ਨਾਲ ਉਹਨਾਂ ਦੇ API ਕੀਜ਼, ਨਿੱਜੀ ਗੱਲਬਾਤਾਂ ਅਤੇ ਫਾਈਲਾਂ ਤੱਕ ਕੋਈ ਵੀ ਪਹੁੰਚ ਸਕਦਾ ਸੀ। ਤੇ ਕੀ ਉਸ AI ਵਾਲੇ ਸੋਸ਼ਲ ਨੈਟਵਰਕ ਮੋਲਟਬੁੱਕ ਵਿੱਚ ਵੀ ਸੁਰੱਖਿਆ ਸਮੱਸਿਆਵਾਂ ਸਨ? ਬਿਲਕੁਲ, ਉੱਤੇ ਵੀ ਇੱਕ ਵੱਡੀ ਗਲਤੀ ਹੋਈ। ਮੋਲਟਬੁੱਕ ਬਣਾਉਣ ਵਾਲਿਆਂ ਨੇ ਇੱਕ ਬੁਨਿਆਦੀ ਸੁਰੱਖਿਆ ਜਾਂਚ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਜਿਸ ਕਾਰਨ
35,000 ਮਨੁੱਖੀ ਈਮੇਲ ਪਤੇ ਅਤੇ ਲਗਭਗ 15 ਲੱਖ ਏਜੰਟਾਂ ਦੇ ਪ੍ਰਮਾਣ ਪੱਤਰ ਲੀਕ ਹੋ ਗਏ। ਸਰੋਤਾਂ ਵਿੱਚ ਇਸ ਨੂੰ ਵਾਈਬ ਕੋਡਿੰਗ ਦਾ ਨਤੀਜਾ ਕਿਹਾ ਗਿਆ ਹੈ। ਵਾਈਬ ਕੋਡਿੰਗ, ਇਹ ਕੀ ਹੁੰਦਾ ਹੈ? ਵਾਈਬ ਕੋਡਿੰਗ ਇੱਕ ਮਜ਼ਾਕੀਆ ਪਰ ਖਤਰਨਾਕ ਸ਼ਬਦ ਹੈ। ਇਹ ਉਸ ਸਥਿਤੀ ਲਈ ਵਰਤਿਆ ਜਾਂਦਾ ਹੈ ਜਿੱਥੇ ਡਿਵੈਲਪਰ ਕਿਸੇ ਪ੍ਰੋਜੈਕਟ ਨੂੰ ਲੈ ਕੇ ਇੰਨੇ ਉਤਸ਼ਾਹਿਤ ਹੁੰਦੇ ਹਨ ਕਿ ਉਹ ਸੁਰੱਖਿਆ ਅਤੇ ਜਾਂਚ ਵਰਗੀਆਂ ਬੋਰਿੰਗ ਚੀਜ਼ਾਂ ਨੂੰ ਛੱਡ ਦਿੰਦੇ ਹਨ। ਉਹ ਇੱਕ ਚੰਗੇ ਵਾਈਬ ਜਾਂ ਇੱਕ ਚੰਗੀ ਭਾਵਨਾ ਦੇ ਆਧਾਰ ਤੇ ਤੇਜ਼ੀ ਨਾਲ ਕੋਡ ਲਿਖਦੇ ਹਨ। ਓਪਨ ਕਲੌ ਦੇ ਮਾਮਲੇ ਵਿੱਚ AI ਖੁਦ ਹੀ ਜ਼ਿਆਦਾਤਰ ਕੋਡ ਲਿਖ ਰਿਹਾ ਸੀ ਅਤੇ ਮਨੁੱਖੀ ਨਿਗਰਾਨੀ ਦੀ ਘਾਟ ਕਾਰਨ ਬੁਨਿਆਦੀ ਸੁਰੱਖਿਆ ਨਿਯਮਾਂ ਨੂੰ ਭੁਲਾ ਦਿੱਤਾ ਗਿਆ। ਇਹ ਇੱਕ ਤਰ੍ਹਾਂ ਨਾਲ ਅਜਿਹਾ ਘਰ ਬਣਾਉਣ ਵਾਂਗ ਹੈ ਜਿਸ ਦਾ ਡਿਜ਼ਾਈਨ ਬਹੁਤ ਸੋਹਣਾ ਹੋਵੇ ਪਰ ਨੀਂਹ ਕਮਜ਼ੋਰ ਹੋਵੇ। ਠੀਕ ਹੈ, ਤਾਂ ਇਹ ਸਪਸ਼ਟ ਹੈ ਕਿ ਇਹ ਇੱਕ ਬਹੁਤ ਸ਼ਕਤੀਸ਼ਾਲੀ ਪਰ ਨਾਲ ਹੀ ਬਹੁਤ ਹੀ ਖਤਰਨਾਕ ਤਕਨੀਕ ਹੈ। ਇਹ ਇੱਕ ਜੰਗਲੀ ਜਾਨਵਰ ਨੂੰ ਪਾਲਣ ਵਰਗਾ ਹੈ। ਤਾਂ ਸਰੋਤਾਂ ਵਿੱਚ ਇਸ ਨੂੰ ਸੁਰੱਖਿਅਤ ਢੰਗ ਨਾਲ ਵਰਤਣ ਬਾਰੇ ਕੀ ਸਲਾਹ ਦਿੱਤੀ ਗਈ ਹੈ? ਕੀ ਇਸ ਨੂੰ ਵਰਤਣਾ ਵੀ ਚਾਹੀਦਾ ਹੈ? ਹਾਂ, ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦੀ ਸਮਰੱਥਾ ਨੂੰ ਦੇਖਦਿਆਂ ਹੋਏ ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਪਰ ਇਸ ਨੂੰ ਬਹੁਤ ਜ਼ਿਆਦਾ ਸਾਵਧਾਨੀ ਨਾਲ ਵਰਤਣਾ ਚਾਹੀਦਾ ਹੈ। ਉਹ ਕੁਝ ਠੋਸ ਕਦਮ ਚੁੱਕਣ ਦੀ ਸਲਾਹ ਦਿੰਦੇ ਹਨ। ਸਭ ਤੋਂ ਪਹਿਲਾ ਅਤੇ ਸਭ ਤੋਂ ਜ਼ਰੂਰੀ ਨਿਯਮ ਹੈ, ਇਸ ਜੰਗਲੀ ਜਾਨਵਰ ਨੂੰ ਕਦੇ ਵੀ ਆਪਣੇ ਮੁੱਖ ਘਰ ਵਿੱਚ ਖੁੱਲ੍ਹਾ ਨਾ ਛੱਡੋ। ਇਸ ਦਾ ਮਤਲਬ? ਇਸ ਦਾ ਮਤਲਬ ਹੈ ਕਿ ਓਪਨ ਕਲਾਉਡ ਨੂੰ ਕਦੇ ਵੀ ਆਪਣੇ ਉਸ ਕੰਪਿਊਟਰ ਤੇ ਨਾ ਚਲਾਓ ਜਿੱਥੇ ਤੁਹਾਡਾ ਸਾਰਾ ਜ਼ਰੂਰੀ ਡਾਟਾ, ਬੈਂਕਿੰਗ ਜਾਣਕਾਰੀ ਜਾਂ ਨਿੱਜੀ ਫਾਈਲਾਂ ਹੋਣ। ਇਸ ਲਈ ਇੱਕ ਵੱਖਰਾ ਪੁਰਾਣਾ ਕੰਪਿਊਟਰ ਵਰਤੋ, ਜਾਂ ਜੇ ਤੁਸੀਂ ਤਕਨੀਕੀ ਤੌਰ ਤੇ ਥੋੜਾ ਜਾਣਦੇ ਹੋ ਤਾਂ ਇੱਕ ਵਰਚੁਅਲ ਮਸ਼ੀਨ ਯਾਨੀ VM ਜਾਂ ਡੌਕਰ ਕੰਟੇਨਰ ਦੀ ਵਰਤੋਂ ਕਰੋ। ਇਹ ਇੱਕ ਤਰ੍ਹਾਂ ਨਾਲ ਕੰਪਿਊਟਰ ਦੇ ਅੰਦਰ ਇੱਕ ਮਜ਼ਬੂਤ ਸੀਲਬੰਦ ਡੱਬਾ ਬਣਾਉਣ ਵਾਂਗ ਹੈ। ਜੇ ਏਜੰਟ ਕੁਝ ਗਲਤ ਕਰਦਾ ਵੀ ਹੈ ਤਾਂ ਨੁਕਸਾਨ ਸਿਰਫ ਉਸ ਡੱਬੇ ਦੇ ਅੰਦਰ ਹੀ ਰਹੇਗਾ, ਤੁਹਾਡੇ ਬਾਕੀ ਕੰਪਿਊਟਰ ਤੱਕ ਨਹੀਂ ਪਹੁੰਚੇਗਾ। ਇੱਕ ਬਹੁਤ ਵਧੀਆ ਸਲਾਹ ਹੈ। ਹੋਰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ? ਦੂਸਰਾ, ਇਸ ਨੂੰ ਸ਼ੁਰੂ ਵਿੱਚ ਸਾਰੀਆਂ ਚਾਬੀਆਂ ਨਾ ਦਿਓ। ਇਸ ਨੂੰ ਸੀਮਿਤ ਇਜਾਜ਼ਤਾਂ ਨਾਲ ਸ਼ੁਰੂ ਕਰੋ। ਜਿਵੇਂ ਇਸ ਨੂੰ ਸਿਰਫ ਫਾਈਲਾਂ ਨੂੰ ਪੜ੍ਹਨ ਯਾਨੀ ਰੀਡ ਓਨਲੀ ਦੀ ਇਜਾਜ਼ਤ ਦਿਓ, ਬਦਲਣ ਜਾਂ ਮਿਟਾਉਣ ਦੀ ਨਹੀਂ। ਜਿਵੇਂ-ਜਿਵੇਂ ਤੁਹਾਡਾ ਭਰੋਸਾ ਵੱਧਦਾ ਹੈ, ਤੁਸੀਂ ਹੌਲੀ-ਹੌਲੀ ਇਜਾਜ਼ਤਾਂ ਵਧਾ ਸਕਦੇ ਹੋ। ਅਤੇ ਸਭ ਤੋਂ ਜ਼ਰੂਰੀ, ਕਿਸੇ ਵੀ ਸੰਵੇਦਨਸ਼ੀਲ ਜਾਂ ਵਿੱਤੀ ਕੰਮ ਲਈ ਕਦੇ ਵੀ ਆਟੋ ਪੁਸ਼ਟੀ ਯਾਨੀ ਆਟੋ ਕਨਫਰਮੇਸ਼ਨ ਦੀ ਇਜਾਜ਼ਤ ਨਾ ਦਿਓ। ਮਤਲਬ ਪੈਸੇ ਭੇਜਣ ਜਾਂ ਕੋਈ ਮਹਿੰਗੀ ਚੀਜ਼ ਖਰੀਦਣ ਵਰਗੇ ਕੰਮਾਂ ਲਈ ਇਸ ਤੇ ਅੰਨਾ ਵਿਸ਼ਵਾਸ ਨਾ ਕਰੋ। ਬਿਲਕੁਲ, ਹਮੇਸ਼ਾ ਇੱਕ ਹਿਊਮਨ ਇਨ ਦ ਲੂਪ ਨਿਯਮ ਰੱਖੋ। ਮਤਲਬ ਕੋਈ ਵੀ ਵੱਡਾ ਕਦਮ ਚੁੱਕਣ ਤੋਂ ਪਹਿਲਾਂ ਏਜੰਟ ਨੂੰ ਹਮੇਸ਼ਾ ਤੁਹਾਡੇ ਕੋਲੋਂ ਆਖਰੀ ਮਨਜ਼ੂਰੀ ਲੈਣੀ ਪਵੇਗੀ। ਇਸ ਤੋਂ ਇਲਾਵਾ ਅਣਜਾਣ ਸਰੋਤਾਂ ਤੋਂ ਸਕਿੱਲਸ ਇੰਸਟਾਲ ਕਰਨ ਤੋਂ ਬਚੋ ਅਤੇ ਆਪਣੇ ਓਪਨ ਕਲੌ ਨੂੰ ਸਿੱਧੇ ਇੰਟਰਨੈਟ ਤੇ ਨਾ ਖੋਲੋ। ਜੇਕਰ ਤੁਹਾਨੂੰ ਬਾਹਰੋਂ ਇਸ ਤੱਕ ਪਹੁੰਚ ਦੀ ਲੋੜ ਹੈ ਤਾਂ ਹਮੇਸ਼ਾ ਇੱਕ ਸੁਰੱਖਿਅਤ VPN ਦੀ ਵਰਤੋਂ ਕਰੋ। ਤਾਂ ਕੁੱਲ ਮਿਲਾ ਕੇ ਓਪਨ ਕਲੌ ਸਾਨੂੰ ਭਵਿੱਖ ਦੀ ਇੱਕ ਬਹੁਤ ਹੀ ਰੋਮਾਂਚਕ ਝਲਕ ਦਿਖਾਉਂਦਾ ਹੈ। ਇੱਕ ਅਜਿਹਾ ਭਵਿੱਖ ਜਿੱਥੇ AI ਸਾਡੇ ਡਿਜੀਟਲ ਜੀਵਨ ਨੂੰ ਅਸਲ ਵਿੱਚ ਸੰਭਾਲ ਸਕਦਾ ਹੈ, ਸਾਨੂੰ ਛੋਟੇ-ਮੋਟੇ ਕੰਮਾਂ ਤੋਂ ਆਜ਼ਾਦ ਕਰ ਸਕਦਾ ਹੈ, ਪਰ ਇਹ ਸਾਨੂੰ ਖੁਦਮੁਖਤਿਆਰ ਏਜੰਟਸ ਨਾਲ ਜੁੜੇ ਸੁਰੱਖਿਆ ਖਤਰਿਆਂ ਬਾਰੇ ਇੱਕ ਬਹੁਤ ਹੀ ਗੰਭੀਰ ਅਤੇ ਜ਼ਰੂਰੀ ਚੇਤਾਵਨੀ ਵੀ ਦਿੰਦਾ ਹੈ। ਅਸੀਂ ਇੱਕ ਅਜਿਹੇ ਦੌਰ ਵਿੱਚ ਦਾਖਲ ਹੋ ਰਹੇ ਹਾਂ ਜਿੱਥੇ AI ਸਿਰਫ ਇੱਕ ਜਾਣਕਾਰੀ ਦਾ ਸਰੋਤ ਨਹੀਂ ਰਹੇਗਾ, ਸਗੋਂ ਕੰਮ ਕਰਨ ਵਾਲਾ ਬਣ ਜਾਵੇਗਾ। ਇਹ ਸਿਰਫ ਜਵਾਬ ਨਹੀਂ ਦੇਵੇਗਾ, ਸਗੋਂ ਕੰਮ ਕਰੇਗਾ। ਇਹ ਇੱਕ ਬਹੁਤ ਵੱਡਾ ਬਦਲਾਅ ਹੈ ਅਤੇ ਸਾਨੂੰ ਇਸ ਦੇ ਤਕਨੀਕੀ ਅਤੇ ਸਮਾਜਿਕ ਪ੍ਰਭਾਵਾਂ ਲਈ ਤਿਆਰ ਰਹਿਣਾ ਪਵੇਗਾ। ਔਰ ਅੰਤ ਵਿੱਚ ਸੋਚਣ ਲਈ ਇੱਕ ਸਵਾਲ ਛੱਡਦੇ ਹਾਂ। ਜਿੱਥੇ ਓਪਨ ਕਾਲ ਵਰਗੇ ਸ਼ਕਤੀਸ਼ਾਲੀ ਆਮ ਮਕਸਦ ਵਾਲੇ ਏਜੰਟ ਤੇਜ਼ੀ ਨਾਲ ਵਧ ਰਹੇ ਹਨ, ਉੱਥੇ ਪੰਜਾਬੀ ਵਰਗੀਆਂ ਭਾਸ਼ਾਵਾਂ ਲਈ ਤਕਨਾਲੋਜੀ ਅਜੇ ਵੀ ਪਿੱਛੇ ਹੈ। ਸਵਾਲ ਇਹ ਹੈ ਕਿ ਅਸੀਂ ਇਸ ਏਜੰਟਿਕ AI ਦੀ ਤਾਕਤ ਨੂੰ ਵੱਡੇ ਆਮ ਕੰਮਾਂ ਤੋਂ ਹਟਾ ਕੇ ਪੰਜਾਬੀ ਸ਼ਬਦਕੋਸ਼ ਬਣਾਉਣ, ਗੁਰਮੁਖੀ ਸ਼ਾਮੁਖੀ ਲਿਪਯੰਤਰ ਨੂੰ ਸੁਧਾਰਨ ਜਾਂ ਪੰਜਾਬੀ ਸਿੱਖਣ ਲਈ ਚੈਟਬੋਟ ਤਿਆਰ ਕਰਨ ਵਰਗੇ ਖਾਸ ਉੱਚ ਪ੍ਰਭਾਵ ਵਾਲੇ ਪ੍ਰੋਜੈਕਟਾਂ ਤੇ ਲਗਾ ਸਕਦੇ ਹਾਂ। ਇੱਕ ਅਜਿਹਾ ਏਜੰਟ ਕੀ ਕਰ ਸਕਦਾ ਹੈ ਜਿਸ ਦਾ ਮਿਸ਼ਨ ਸਿਰਫ ਸਾਡੀਆਂ ਈਮੇਲਾਂ ਨੂੰ ਸੰਭਾਲਣਾ ਨਹੀਂ, ਸਗੋਂ ਸਾਡੀ ਭਾਸ਼ਾਈ ਵਿਰਾਸਤ ਨੂੰ ਡਿਜੀਟਲ ਯੁੱਗ ਵਿੱਚ ਮਜ਼ਬੂਤ ਕਰਨਾ ਹੋਵੇ।